All right, my name is Amarjyot Singh. I'm calling and talking to Mr. Nanda in, I think, Punjab? Punjab, Ludhiana, sir. That's right. So today is May 5th. Yeah. It's a beautiful sunlit morning in Edmonton, capital of Alberta. It's sunny here, not much wind, not much snow, nothing. And I'm glad to talk to Atul Nanda to see what his problem is. Atul Nanda ji, Sashikal. ਸਾਸ਼ਿਕਾਲ ਸਰ ਕੀ ਹਾਲ ਚਾਲ ਹੈ ਜੀ ਬਸ ਠੀਕ ਹੈ ਜੀ ਥੈਂਕ ਯੂ ਸਾਰੇ ਦੀ ਦਿਆ ਜੀ ਦੱਸੋ ਕੀ ਹੈ ਲੀਗਲ ਮਸਲਾ ਕੀ ਹੈ ਲੀਗਲ ਮਸਲਾ ਇਹ ਹੈ ਸਰ ਮੈਂ ਥੋੜੇ ਦਿਨ ਪਹਿਲੇ ਮੈਂ ਤੁਹਾਡਾ ਚੈਨਲ ਫਾਲੋ ਕਰ ਰਿਹਾ ਸੀਗਾ ਜੀ ਤੇ ਮੈਂ ਕਈ ਤੁਹਾਡੇ ਕੇਸਿਸ ਦੇਖੇ ਨੇ ਜਿਹਦੇ ਵਿੱਚ ਤੁਸੀਂ ਆਫਟਰ ਰਿਫਿਊਜ਼ਲ ਕਈ ਸਪਾਊਸਸ ਸਪਾਊਸਲ ਵਰਕ ਵੀਜ਼ਾ ਕੇਸਿਸ ਜਿਹੜੇ ਤੁਸੀਂ ਕਲੀਅਰ ਕੀਤੇ ਨੇ ਹਾਂ ਤੇ ਉਹਨਾਂ ਦੇ ਰਿਗਾਰਡਿੰਗ ਮੈਂ ਗੱਲ ਕਰਨੀ ਚਾਹੁੰਦਾ ਸੀਗਾ ਜੀ ਬੋਲੋ ਸੁਣ ਰਿਹਾ ਮੈਂ ਹਾਂਜੀ ਤੇ ਜਿਹੜੀ ਮੇਰੀ ਬੇਸਿਕਲੀ ਬੈਕਗ੍ਰਾਉਂਡ ਹੈ ਜੀ ਮੈਂ ਨਿਊਜ਼ੀਲੈਂਡ ਰਹਿੰਦਾ ਸੀਗਾ ਜੀ ਪਿਛਲੇ 4-4.5 ਸਾਲ ਤੋਂ ਤੇ ਮੇਰੇ 4 ਰਿਫਿਊਜ਼ਲਸ ਨੇ ਜੀ ਕੈਨੇਡਾ ਤੋਂ 2 ਰਿਫਿਊਜ਼ਲ ਨੇ ਸਟੂਡੈਂਟ ਵੀਜ਼ਾ ਦੇ ਜਦੋਂ ਮੈਂ 2014 ਦੇ ਵਿੱਚ ਅਪਲਾਈ ਕੀਤਾ ਸੀਗਾ ਜੀ ਤੇ ਉਦੋਂ ਡਿਕਲਾਈਨ ਹੋ ਗਿਆ ਸੀਗਾ ਦੈਨ ਸਮਹਾਓ ਆਈ ਪਲਾਨ ਟੂ ਗੋ ਟੂ ਨਿਊਜ਼ੀਲੈਂਡ ਫੋਰ ਅ ਸਟੂਡੈਂਟ ਵੀਜ਼ਾ 2017 ਦੇ ਵਿੱਚ ਮੇਰੇ ਮੈਟਰਨਲ ਅੰਕਲ ਐਡਮਿਟ ਥੋੜਾ ਜਿਹਾ ਵੀ ਹੈਵ ਟੂ ਗੋ ਸਲੋ ਹੇਅਰ ਲਾਈਕ ਜਸਟ ਸਟੈਪ ਬਾਈ ਸਟੈਪ ਐਂਡ ਸਲੋ ਐਂਡ ਈਜ਼ੀ Let me first ask some exploratory questions to you and then find out what's going on. So what is your age right now? Right now I'm 26, sir. 26. When was the first time you applied for Canada? First time? It's April 2014, sir. It was a student visa on that time. And Just focus on a limited question and answer. So you applied for a study visa from India before going to New Zealand? Yes. Okay. And how many times did you get refused at that time before New Zealand? Before New Zealand, it was 2 times, sir. Okay. Just stop here. Yeah. So 2 times you applied for a study visa. What were the courses that you were applying for? On that time, sir, it was a first time in the courses business administration. Okay. It was in, I think, Calgary. The second time it was in Calgary, Bow Valley College. And both times the courses are same. First time I applied, I forgot the college name in the first time one. It was in Edmonton. And the second time it was in Calgary. And the college name is Bow Valley College. And my course was business administration. Clear ho gaya. So, do bar refuse ho gaya. The last refusal was in 2014? Ji. Okay. So, ode baad tusi New Zealand wal rukh kar liya, tusi udhar chale gaye. Te New Zealand, kede visa te gaye? Main New Zealand te gaya siga, sir, student visa te. Okay. And what was the course? What was the course? The course is National Grad Diploma in Hospitality Management and Trade Analysis. Okay, aaj jada course hai 2 saal da hai 3 saal te 1 saal te haan ji 2 saal da ji e post study grad diploma hai ji 2 saal da hai ji okay and this started from which year and ended on which year it started in 2015 January and ended in 2016 September okay. and then after I got a 1 year open work visa according to the on that time present rules of New Zealand immigration and it was a 1 year work visa on that visa we have to get a sponsor to support our next visa for next year to 2 years work visa and during that time in 2017 my maternal uncle who he lives in Edmonton he applied on that time a visitor visa for me to visit him on that wait kar jao ਜੋ ਇੱਕ ਸਾਲ ਜੋ ਤੁਹਾਨੂੰ ਨਿਊਜ਼ੀਲੈਂਡ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਉੱਥੇ ਤੁਸੀਂ ਕੁਝ ਕੰਮ ਕੀਤਾ ਜੀ ਸਰ ਮੈਂ ਔਨ ਦੈਟ ਟਾਈਮ ਆਈ ਵਾਸ ਵਰਕਿੰਗ ਇਨ ਅ ਰੇਨਾਊਂਡ ਕਲੱਬ ਦ ਨੋਰਦਰਨ ਕਲੱਬ ਉੱਥੇ 300 ਇਅਰਸ 올ਡ ਕਲੱਬ ਹੈਗਾ ਇੱਕ ਰੇਨਾਊਂਡ ਕਲੱਬ ਹੈ ਕਾਫੀ ਮੈਂ ਉੱਥੇ ਐਜ਼ ਅ ਮੀਡੀਏਟਰ ਕੰਮ ਕਰਦਾ ਸੀਗਾ ਜੀ ਤੇ ਮੇਰਾ ਵੀ ਹੈਵ ਟੂ ਗੋ ਸਲੋ ਐਂਡ ਈਜ਼ੀ ਹੇਅਰ ਜਸਟ ਵਾਟ ਇਜ਼ ਦ ਜੌਬ ਡਿਸਕ੍ਰਿਪਸ਼ਨ ਵਾਟ ਡੂ ਯੂ ਮੀਨ ਮੀਡੀਏਟਰ ਮੀਡੀਏਟਰ ਸਰ ਇਟ ਵਾਸ ਐਫਐਨਬੀ ਕੋਆਰਡੀਨੇਟਰ Okay. Yeah. So food and beverage service which tusi as a supervisory role hai ki karde si ji matlab distribution of sir, food it and... is a mixed role of supervision and
bars and restaurant, because it's not a we can say it's not a hotel, it's a members club. It's a lawyers members club. They have their own bars and then have their own a la carte restaurants and banquets as well. So I was the mediator to working in all departments. Samajh gaya. So tankha kitni si per hour? On that time, sir, I was getting 17 per hour, which is a part-time contract, because mera jedi us time na recently set October de vich mera visa IIC. ਤੇ ਆਫਟਰ ਦੈਟ ਸਮਟਾਈਮਸ ਮੈਂ ਬਿਕੋਜ਼ ਉੱਥੇ ਪਾਰਟ ਟਾਈਮ ਕਰਦਾ ਸੀ ਤੇ ਸਮ ਹਾਓ ਮੈਂ ਲਿਟਲ ਲਿਟਲ ਜੋਬਸ ਜਿਹੜੀਆਂ ਮੇਰੀਆਂ ਸੀਗੀਆਂ ਮੈਂ ਨਾਲ ਉਹ ਕੰਟੀਨਿਊ ਰੱਖੀਆਂ ਹੋਈਆਂ ਸੀਗੀਆਂ ਤੇ ਵਿਚ ਇਜ਼ ਔਨ ਉਸ ਟਾਈਮ ਮੈਂ ਇੱਕ ਇੰਡੀਅਨ ਰੈਸਟੋਰੈਂਟ ਵਿੱਚ ਵੀ ਕੰਮ ਕਰਦਾ ਸੀਗਾ ਜੀ ਬਟ ਸਮ ਹਾਓ ਮੇਰਾ ਉੱਥੋਂ ਦੀ ਹੋਇਆ ਨਹੀਂ ਬਟ ਦੇਰ ਇਜ਼ ਅ ਕੰਪਨੀ ਕਾਲਡ ਹਸਪਿਟੈਲਿਟੀ ਸੋਲਿਊਸ਼ਨਸ So this job of mediator, $17 an hour, you worked for 12 months, yes or no? No. How many months did you work? Around, on that time when I applied the visa, near about 8 to 9 months. About 8 to 9 months, okay. Yes. So after that, it was finished, then when you were in New Zealand, when India was studying, what were the circumstances, what were the circumstances? Did you have your mercy or did you have to cut out? No, sir. Actually, I was telling you, because there is a company called Hospitality Solutions Limited. I was working as their duty manager. So, main naal naal jadon main northern clubs kaam karda si, unna de naal naal mera us company naal vi tie up si. Te during the mera experience, during mera bar experience, unna ne mera agge 2 years jada work visa si, oh support karta. Te in 2017 October de vich hi, mainu mera next year 2 years work permit jada siga, oh grant ho gaya siga. New Zealand immigration wallon. Te within a 1 year, in 2018, ਮੇਰੇ ਮਮ ਡੈਡ ਨੇ ਇੱਥੇ ਮੇਰਾ ਰਿਸ਼ਤਾ ਦੇਖਣਾ ਸਟਾਰਟ ਕੀਤਾ ਸੀ ਤੇ ਮਮ ਡੈਡ ਵਾਸ ਲਾਈਕ ਕਿ ਅਸੀਂ ਮੈਰਿਜ ਕਰਨੀ ਹੈ ਮੈਰਿਜ ਕਰਨੀ ਹੈ ਤੇ ਉਹਨਾਂ ਨੇ jeevansathi.com ਤੇ ਮੇਰੀ ਸਪਾਊਸ ਨੂੰ ਲੱਭਿਆ ਤੇ ਉਹਨਾਂ ਦੇ ਮੇਰੇ ਇਨ-ਲਾਸ ਦੇ ਵਿੱਚ ਤੇ ਮੇਰੇ ਮਮ ਡੈਡ ਦੇ ਵਿੱਚ ਆਪਸ 'ਚ ਕਨਵਰਸੇਸ਼ਨ ਹੋਈ ਉਸ ਤੋਂ ਬਾਅਦ ਸਾਡੇ ਉਹਨਾਂ ਨੇ ਨੰਬਰ ਐਕਸਚੇਂਜ ਕਰਾਏ ਸਾਡੇ ਨੰਬਰ ਐਕਸਚੇਂਜ ਹੋਏ ਉਹ ਕੈਨੇਡਾ ਸੀਗੀ ਉਸ ਵੇਲੇ ਜੀ ਉਹ ਸੀਗੀ ਸਟੂਡੈਂਟ ਵੀਜ਼ਾ ਤੇ ਤੇ ਮੈਂ ਉਸ ਵੇਲੇ ਨਿਊਜ਼ੀਲੈਂਡ 'ਚ ਵਰਕ ਵੀਜ਼ਾ 'ਤੇ ਸੀਗਾ ਸਾਡੇ ਨੰਬਰ ਐਕਸਚੇਂਜ ਹੋਏ ਅਸੀਂ ਗੱਲਬਾਤ ਕਰਨੀ ਸਟਾਰਟ ਕਰਤੀ ਡਿਸੰਬਰ ਦੇ ਵਿੱਚ ਮੈਂ ਅਤੇ ਮੇਰੀ ਫਿਆਂਸੇ ਅਸੀਂ ਉਸ ਵੇਲੇ ਇੰਡੀਆ ਆਏ ਸੀਗੇ ਮੇਰੀ ਵਾਈਫ ਸੋਰੀ ਅਸੀਂ ਇੰਡੀਆ ਆਏ ਸੀਗੇ ਅਸੀਂ ਫਸਟ ਟਾਈਮ ਡਿਸੰਬਰ ਏਅਰਪੋਰਟ 'ਤੇ ਮਿਲੇ ਸੀ ਆਫਟਰ ਔਨ ਦੈਟ ਟਾਈਮ ਸਾਡੀ ਇੰਗੇਜਮੈਂਟ ਹੋਈ ਹੈ ਉਸ ਤੋਂ ਬਾਅਦ ਸਾਡੀ ਮੈਰਿਜ ਹੋਈ ਹੈ ਅਸੀਂ ਮੈਰਿਜ ਰਜਿਸਟਰ ਵੀ ਕਰਵਾਈ ਹੈ ਔਨ ਦੈਟ ਟਾਈਮ ਅਸੀਂ 13 ਡੇਜ਼ ਨਾਲ ਇਕੱਠੇ ਸਪੈਂਡ ਕੀਤੇ ਆ ਜੀ ਉਹਦੇ ਵਿੱਚ ਅਸੀਂ ਘੁੰਮਣ ਵੀ ਗਏ ਸੀ ਫਿਰ ਮੇਰੀ ਵਾਈਫ ਵਾਪਸ ਪਰਤ ਗਈ ਕੈਨੇਡਾ ਨੂੰ ਤੇ ਮੈਂ ਵਾਪਸ ਚਲ ਗਿਆ ਜੀ ਨਿਊਜ਼ੀਲੈਂਡ ਨੂੰ ਉਸ ਤੋਂ ਬਾਅਦ ਉੱਥੇ ਜਾ ਕੇ ਮੈਂ ਡਾਕੂਮੈਂਟੇਸ਼ਨ ਆਪਣੇ ਪ੍ਰਿਪੇਅਰ ਕਰਨੇ ਸ਼ੁਰੂ ਕੀਤੇ ਉੱਥੇ ਦੇ ਲਾਇਰਸ ਨਾਲ ਕੰਸਲਟ ਕੀਤਾ ਉਹ ਕਹਿੰਦੇ ਕਿ ਅਸੀਂ ਕੈਨੇਡਾ ਦਾ ਕਰਦੇ ਨਹੀਂ ਤੇ ਸਡਨਲੀ ਇੱਕ ਮੇਰਾ ਫੈਮਿਲੀ ਫਰੈਂਡ ਆ ਉਹਨੇ ਮੈਨੂੰ ਇੱਕ ਤੁਹਾਡੇ ਬ੍ਰੈਂਪਟਨ ਦੇ ਵਿੱਚ ਹੈਗਾ ਇੱਕ ਲਾਇਰ ਅੰਕੁਰ ਨਾਰੰਗ ਕਰਕੇ ਉਹ ਲਾਇਰ ਉਹਨੇ ਮੈਨੂੰ ਸੁਜੈਸਟ ਕੀਤਾ ਤੇ ਉਹ ਕਹਿੰਦਾ ਕਿ ਕੋਈ ਪ੍ਰੋਬਲਮ ਨਹੀਂ ਹੈ ਮੈਂ ਬਹੁਤ ਕੇਸ ਕੱਢੇ ਨੇ ਤੇ ਮੇਰੀ ਵਾਈਫ ਉਸ ਵੇਲੇ ਸਟੂਡੈਂਟ ਵੀਜ਼ਾ 'ਤੇ ਸੀਗੀ ਕਾਫੀ ਵੀਜ਼ਾ ਆ ਰਹੇ ਸੀਗੇ ਸਰ ਮੇਰੀ ਵਾਈਫ ਦੇ ਨਾਲ ਹੀ ਉਹਦੀ ਕਲੀਗ ਸੀ ਉਹਦਾ ਇਟਲੀ ਤੋਂ ਵੀਜ਼ਾ ਆਇਆ ਸੀਗਾ ਜੀ ਉਹਦੇ 14 ਡੇਜ਼ ਦੇ ਵਿੱਚ ਵੀਜ਼ਾ ਆ ਗਿਆ ਸੀ ਮੇਰੇ ਕੋਲ 10 ਮੰਥਸ ਦਾ ਵੀਜ਼ਾ ਪਿਆ ਸੀਗਾ ਮੇਰੀ ਵਾਈਫ ਕੋਲ 10.5 ਮੰਥਸ ਦਾ ਵੀਜ਼ਾ ਪਿਆ ਸੀਗਾ ਤੇ ਅਸੀਂ ਡਾਕੂਮੈਂਟੇਸ਼ਨ ਪ੍ਰਿਪੇਅਰ ਕਰਨੀ ਸ਼ੁਰੂ ਕੀਤੀ ਤੇ ਮੈਂ ਉਹਨੂੰ ਜੋ ਵੀ ਜਿੱਦਾਂ ਵੀ ਉਹ ਮੈਨੂੰ ਦੱਸਦਾ ਗਿਆ ਤੇ ਮੈਂ ਉਹਨੂੰ ਕਹਿਤਾ ਵੀ ਠੀਕ ਹੈ ਤੂੰ ਆਪਣਾ ਜਿਹੜਾ ਤੇਰਾ ਪ੍ਰੋਸੈਸ ਹੈਗਾ ਤੂੰ ਮੈਨੂੰ ਡਾਕੂਮੈਂਟ ਚੈੱਕਲਿਸਟ ਭੇਜ ਦੇ ਤੇ ਉਹ ਬੰਦੇ ਨੇ ਕੁਛ ਮੇਰੇ ਨਾਲ ਸਲਾਹ ਨਹੀਂ ਕੀਤੀ ਕੁਛ ਦੱਸਿਆ ਨਹੀਂ ਕੁਛ ਕੀਤਾ ਨਹੀਂ ਮੇਰੀ ਹਾਲੇ ਉਹਦੇ ਨਾਲ ਇੱਕ ਦਿਨ ਪਹਿਲੇ ਗੱਲ ਚੱਲ ਰਹੀ ਹੈ ਕਿ ਮੈਂ ਤੇਰੇ ਨਾਲ ਬਾਈ ਤੂੰ ਮੈਨੂੰ ਦੱਸ ਵੀ ਕੀ ਤੇਰੇ ਡਾਕੂਮੈਂਟੇਸ਼ਨ ਹੈਗੇ ਆ ਤੇ ਆਪਾਂ ਅੱਗੇ ਪ੍ਰਿਪੇਅਰ ਕਰੀਏ ਮੇਰੀ ਵਾਈਫ ਉਹਦੇ ਟੱਚ ਵਿੱਚ ਸੀਗੀ ਉਹਨੇ ਇੱਕ ਦਿਨ ਦੇ ਵਿੱਚ ਸਡਨਲੀ ਐਟ ਨਾਈਟ ਉਹਨੇ ਫਾਈਲ ਸਬਮਿਟ ਕਰਤੀ ਸਿੱਧੀ ਅਗਲੇ ਦਿਨ ਮੈਨੂੰ ਪਤਾ ਲੱਗ ਰਿਹਾ ਕਿ ਮੇਰੀ ਫਾਈਲ ਲੌਜਡ ਹੋ ਗਈ ਮੈਂ ਉਸ ਕੋਲੋਂ SOP ਮੰਗ ਰਿਹਾ ਵੀ ਉਹਨੇ ਕੀ ਲਿਖਿਆ ਵਾ ਉਹਦੇ 'ਚ ਕੀ ਮੈਂਸ਼ਨ ਕੀਤਾ ਉਹ ਕਹਿੰਦਾ ਮੇਰਾ ਓਫੀਸ਼ੀਅਲ ਲੈਟਰ ਹੈਡ ਹੈ ਆਈ ਕਾਂਟ ਸ਼ੋ ਇਟ ਟੂ ਯੂ ਇਹ ਮੇਰੀ ਕੰਪਨੀ ਦੇ ਖਿਲਾਫ ਹੈ ਯੇ ਹੈ ਮੈਂ ਕਿਹਾ ਚੱਲ ਐਸ ਲੌਂਗ ਐਜ ਮੇਰਾ ਵਰਕ ਵੀਜ਼ਾ ਮੈਨੂੰ ਚਾਹੀਦਾ ਉਹ ਤੇਰੀ ਰਿਸਪੋਂਸਿਬਿਲਟੀ ਹੈ ਕਹਿੰਦਾ ਠੀਕ ਹੈ ਮੇਰੇ ਨਾਲ ਮੇਰਾ ਇੱਕ ਫਰੈਂਡ ਸੀ ਅਸੀਂ ਸੇਮ ਆਪਣਾ ਕੇਸ ਅਪਲਾਈ ਕੀਤਾ ਸੀਗਾ ਉਹਦਾ ਬਾਇਓਮੈਟ੍ਰਿਕ ਨੈਕਸਟ ਇਸ਼ੂ ਹੋ ਗਿਆ ਸੀ ਮੇਰੀ ਫਾਈਲ ਲੱਗੀ ਸੀਗੀ 5 ਮਾਰਚ ਨੂੰ ਤੇ ਉਹਦੀ ਫਾਈਲ ਲੱਗੀ ਹੈ ਸੀਗੀ 3 ਮਾਰਚ ਨੂੰ ਉਹਦਾ 4 ਨੂੰ ਬਾਇਓਮੈਟ੍ਰਿਕ ਇਸ਼ੂ ਹੋ ਗਿਆ ਮੇਰੀ 5 ਨੂੰ ਫਾਈਲ ਲੱਗੀ 6 ਨੂੰ ਮੇਰਾ ਬਾਇਓਮੈਟ੍ਰਿਕ ਹੋ ਗਿਆ ਮੈਂ 3 ਹਫ਼ਤੇ ਲਗਾਤਾਰ ਉਹਦੀ
ਅਸਿਸਟੈਂਟ ਨੂੰ ਫੋਨ ਕਰਦਾ ਰਿਹਾ ਕਿ ਮੈਮ ਮੈਨੂੰ ਕੁਛ ਦੱਸੋ ਮੇਰਾ ਬਾਇਓਮੈਟ੍ਰਿਕ ਆਇਆ ਜਾਂ ਨਹੀਂ ਆਇਆ। ਉਸ ਬੰਦਿਆਂ ਨੇ ਇੰਨਾ ਕੁ ਨਹੀਂ ਸਮਝਿਆ ਕਿ ਅਸੀਂ ਬੰਦੇ ਨੂੰ ਹਰਾਸ ਨਾ ਕਰੀਏ। ਮੈਂ ਉਹਨਾਂ ਨੂੰ ਨਿਊਜ਼ੀਲੈਂਡ ਤੋਂ ਟਾਈਮ ਡਿਫਰੈਂਸ ਪਾ ਕੇ ਰਾਤ ਦੇ ਢਾਈ ਢਾਈ ਤਿੰਨ ਤਿੰਨ ਵਜੇ ਕਾਲ ਕਰਦਾ ਸੀ, ਬਟ 3 ਹਫ਼ਤੇ ਤੱਕ ਮੇਰਾ ਬਾਇਓਮੈਟ੍ਰਿਕ ਡਿਨਾਈ ਹੋਇਆ, ਕੋਈ ਆਨਸਰ ਨਹੀਂ, ਕੁਛ ਨਹੀਂ। ਉਹ ਹੋ ਗਿਆ ਜੀ ਮੇਰਾ 3 ਹਫ਼ਤੇ ਬਾਅਦ ਜਦੋਂ ਮੇਰਾ ਬਾਇਓਮੈਟ੍ਰਿਕ ਉਹਨਾਂ ਨੇ ਕਰਾਇਆ, ਬਾਇਓਮੈਟ੍ਰਿਕ ਮੇਰਾ ਹੋ ਗਿਆ ਜੀ, ਅਤੇ ਕੋਈ ਰਿਪਲਾਈ ਨਹੀਂ ਆਇਆ। ਉਹ ਕਹਿੰਦੇ ਚਲੋ ਅੰਬੈਸੀ ਟਾਈਮ ਲੈਂਦੀ ਪਈ ਹੈ, ਇਸ ਵੇਲੇ ਸਖ਼ਤ ਬਹੁਤ ਹੈ, ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਮੈਂ ਕਿਹਾ ਜੀ ਠੀਕ ਹੈ, ਇਟਸ ਫਾਈਨ, ਅਤੇ ਜੇ ਕੋਈ ਐਸ ਸੂਨ ਐਸ ਅਪਡੇਸ਼ਨ ਹੋਏਗੀ ਤੁਸੀਂ ਪਲੀਜ਼ ਮੈਨੂੰ ਦੱਸ ਦਿਓ। ਅਤੇ ਮੇਰੇ ਫਰੈਂਡ ਨੇ ਆਪਣਾ ਈਮੇਲ ਆਈ ਡੀ ਉੱਥੇ ਰਜਿਸਟਰ ਕਰਵਾ ਲਈ, ਤਾਂ ਕਿ ਅਗਰ ਕੋਈ ਨੋਟੀਫਿਕੇਸ਼ਨ ਆਵੇ ਤਾਂ ਉਹਨੂੰ ਸਾਨੂੰ ਵੀ ਪਤਾ ਲੱਗ ਸਕੇ, ਅਤੇ ਉਹ ਆਪਣੀ ਵੀ ਕਰਵਾ ਲਈ। ਅਤੇ ਜੇ ਮੈਂ ਉਹਨਾਂ ਨੂੰ ਕਾਲ ਕਰਨੀ ਤਾਂ ਉਹਨਾਂ ਨੇ ਕਹਿ ਦੇਣਾ ਮੈਂ ਮੀਟਿੰਗ ਆਈਲ ਕਾਲ ਯੂ ਲੇਟਰ, ਇਟਸ ਫਾਈਨ, ਚਲੋ ਮੈਂ ਉਹਨਾਂ ਨੂੰ ਦੱਸਤਾ। ਉਹਨਾਂ ਨੇ ਜਿਹੜੇ ਜਿਹੜੇ ਡਾਕੂਮੈਂਟੇਸ਼ਨ ਮੇਰੇ ਤੋਂ ਮੰਗੇ, ਮੈਂ ਆਪਣੇ ਸਾਰੇ ਡਾਕੂਮੈਂਟੇਸ਼ਨ ਉੱਥੋਂ ਪ੍ਰੋਵਾਈਡ ਕਰਾਏ, ਮੇਰੀਆਂ ਪੇ ਸਲਿਪਸ, ਮੇਰਾ ਕੰਟਰੈਕਟ, ਮੇਰੀ ਕੰਪਨੀ ਵੱਲੋਂ ਸਪੋਰਟ ਲੈਟਰ, ਮੇਰੇ ਮਮ ਡੈਡ ਦੇ ਵਿੱਚ। ਵਾਟ ਹੈਪਨ ਨੈਕਸਟ? ਉਹਦੇ ਬਾਅਦ ਕੀ ਹੋਇਆ? ਕਮ ਟੂ ਦ ਨੈਕਸਟ। ਉਹਦੇ ਬਾਅਦ ਸਰ ਇਹ ਹੋਇਆ ਕਿ ਮੇ ਅਪ੍ਰੈਲ ਲੰਘ ਗਿਆ, ਮਾਰਚ ਲੰਘ ਗਿਆ, ਅਪ੍ਰੈਲ ਲੰਘ ਗਿਆ, ਮੇ ਲੰਘ ਗਿਆ। ਜੂਨ ਦੇ ਵਿੱਚ ਮੈਨੂੰ ਇੱਕ ਇਮੀਗ੍ਰੇਸ਼ਨ ਵੱਲੋਂ ਰਿਪਲਾਈ ਆਉਂਦਾ, ਉਹ ਮੇਰੀ ਵਾਈਫ ਨੂੰ ਕਹਿ ਕੇ ਇੱਕ ਈਮੇਲ ਪਵਾਉਂਦਾ ਕਿ ਆਫਟਰ 90 ਡੇਜ਼, ਬਹੁਤ ਦਿਨ ਲੰਘ ਚੁੱਕੇ ਆ, ਤੁਸੀਂ ਈਮੇਲ ਕਰੋ ਆਸਟ੍ਰੇਲੀਅਨ ਅੰਬੈਸੀ ਨੂੰ ਕਿ ਆਪਾਂ ਤੁਹਾਡਾ ਕੇਸ ਕਿੱਥੇ ਤੱਕ ਪਹੁੰਚਿਆ ਵੈਸੇ, ਕਿਉਂਕਿ ਤੁਹਾਡਾ ਕੋਈ ਰਿਪਲਾਈ ਨਹੀਂ ਆ ਰਿਹਾ। ਆਸਟ੍ਰੇਲੀਅਨ ਅੰਬੈਸੀ ਨੂੰ? ਆਸਟ੍ਰੇਲੀਅਨ ਵੁਮਨ? ਸੌਰੀ, ਨਾਟ ਆਸਟ੍ਰੇਲੀਅਨ ਅੰਬੈਸੀ, ਇਨ ਆਸਟ੍ਰੇਲੀਆ ਸਿਡਨੀ ਕੈਨੇਡੀਅਨ ਅੰਬੈਸੀ ਨੂੰ। ਮੇਰੀ ਵਾਈਫ ਨੇ ਇੱਕ ਈਮੇਲ ਡ੍ਰੌਪ ਕਰਤੀ ਤੇ ਉਹਨੂੰ ਕੋਈ ਰਿਪਲਾਈ ਨਹੀਂ ਆਇਆ। ਬਟ ਆਫਟਰ 3 ਡੇਜ਼ ਉਹਨਾਂ ਨੇ ਮੇਰੇ ਤੋਂ 3 ਡਾਕੂਮੈਂਟੇਸ਼ਨ ਦੀ ਡਿਮਾਂਡ ਕੀਤੀ ਕੈਨੇਡੀਅਨ ਇਮੀਗ੍ਰੇਸ਼ਨ ਨੇ। ਉਹ ਸੀਗੇ ਜੀ ਨਿਊਜ਼ੀਲੈਂਡ ਤੋਂ PCC, ਇੰਡੀਅਨ PCC, ਉੱਥੇ ਦੀ ਜਿਹੜੀ ਹਾਈ ਕਮਿਸ਼ਨ ਨੇ ਮੈਨੂੰ ਇਸ਼ੂ ਕਰਨੀ ਸੀ, ਤੇ ਮੇਰੀ 10 ਈਅਰਸ ਓਲਡ ਬੈਕਗਰਾਊਂਡ, ਐਜੂਕੇਸ਼ਨਲ ਬੈਕਗਰਾਊਂਡ, ਹਿਸਟਰੀ, ਮੈਂ ਕਿੱਥੇ ਕਿਤੇ ਕੀ ਪੜ੍ਹਿਆ, ਕੀ ਕੀਤਾ, ਦੈਟਸ ਆਲ ਐਂਡ ਆਲ। ਤੇ ਉਸ ਤੋਂ ਬਾਅਦ ਜੀ ਆਹ 3 ਡਾਕੂਮੈਂਟਸ ਮੈਂ ਉਹਨਾਂ ਨੂੰ ਦਿੱਤੇ। ਮੈਂ ਵਿਦਇਨ 1 ਡੇ ਮੈਂ ਨਿਊਜ਼ੀਲੈਂਡ ਦੀ ਇਮੀਗ੍ਰੇਸ਼ਨ ਤੋਂ ਆਪਣੀ ਹਾਈ ਕਮਿਸ਼ਨ ਤੋਂ ਆਪਣੀ ਉਹ ਲੈ ਲਈ, ਵਿਦਇਨ 3 ਡੇਜ਼ ਉਹ ਵੀ ਡਾਕੂਮੈਂਟ ਦੇਤੇ, ਆਪਣਾ ਰਿਪਲਾਈ ਵੀ ਉਹਨਾਂ ਨੂੰ ਦੇਤਾ। ਮੈਂ ਉਹਨੂੰ ਇਹ ਵੀ ਕਿਹਾ ਕਿ ਜਿਹੜਾ ਤੁਸੀਂ ਰਿਪਲਾਈ ਕਰ ਰਹੇ ਹੋ ਉਹਨੇ ਇੱਕ ਸਿੰਪਲ ਫਾਰਮੈਟ ਐਕਸ ਪਾਵਰ ਪੁਆਇੰਟ ਦੇ ਵਿੱਚ ਬਲੌਕਸ ਬਣਾ ਕੇ ਉਹਨੂੰ ਐਕਸਪਲੇਨ ਕੀਤਾ ਜਿਹੜੀ ਮੇਰੀ ਇੰਪਲਾਇਮੈਂਟ ਹਿਸਟਰੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਮੈਂ ਇਹਦੇ ਨਾਲ ਸੈਟਿਸਫਾਈਡ ਨਹੀਂ ਹਾਂ। ਕਹਿੰਦਾ ਅਸੀਂ ਸਾਰਿਆਂ ਦਾ ਇੱਦਾਂ ਹੀ ਕਰਦੇ ਹਾਂ ਤੇ ਇੱਦਾਂ ਹੀ ਵੀਜ਼ੇ ਆਏ ਨੇ। ਰੀਸੈਂਟਲੀ ਹੁਣੇ ਇੱਕ ਮੁੰਡਾ ਆਸਟ੍ਰੇਲੀਆ ਤੋਂ ਆਇਆ, ਉਹਦਾ ਅਸੀਂ ਸੇਮ ਇੱਦਾਂ ਕੀਤਾ। ਬਟ ਮੈਂ ਉਹਨੂੰ ਉਸ ਟਾਈਮ ਵੀ ਕਿਹਾ, ਮੈਂ ਕਿਹਾ ਮੈਂ ਇਹਦੇ ਤੋਂ ਸੈਟਿਸਫਾਈਡ ਨਹੀਂ ਹਾਂ। ਕਹਿੰਦਾ ਠੀਕ ਹੈ ਜੀ, ਸਮ ਹਾਓ ਦੈਟ ਡਾਕੂਮੈਂਟ ਵਿਲ ਸਬਮਿਟਡ ਆਫਟਰ 6 ਡੇਜ਼ ਸਰ। ਤੇ ਮੈਂ ਤੇ ਮੇਰੀ ਵਾਈਫ ਅਸੀਂ ਗੱਲ ਕਰ ਰਹੇ ਸੀ ਤੇ ਮੈਨੂੰ ਇੱਕ ਨੋਟੀਫਿਕੇਸ਼ਨ ਆਉਂਦੀ ਹੈ ਮੇਰੀ ਜੀਮੇਲ ਦੇ ਉੱਤੇ ਤੇ ਮੈਂ ਦੇਖਦਾ ਕਿ ਡਿਸੀਜ਼ਨ ਆਇਆ, ਇਟ ਗੋਟ ਡਿਕਲਾਈਨ। ਉਹਨਾਂ ਨੇ ਪਾਇਆ ਮੈਨੂੰ ਵੀ ਵੀ ਆਰ ਨੋਟ ਹੈਪੀ ਵਿਦ ਯੋਰ ਡਾਕੂਮੈਂਟੇਸ਼ਨ, ਯੂ ਹੈਵਨਟ ਆਨਸਰ ਦ ਟਰੁਥਫੁਲੀ ਕੁਐਸਚਨ, ਐਂਡ ਯੋਰ ਦ ਸੈਕਿੰਡ ਜਿਹੜਾ ਪੁਆਇੰਟ ਸੀਗਾ ਉਹ ਸਬ ਸੈਕਸ਼ਨ 200 ਸੀਗਾ ਜੀ। ਮੈਂ ਉਸ ਤੋਂ ਬਾਅਦ ਉਹ ਕਹਿੰਦਾ ਨਹੀਂ ਆਪਾਂ ਰੀਅਪਲਾਈ ਕਰਦੇ ਹਾਂ। ਮੈਂ ਉਸ ਬੰਦੇ ਕੋਲੋਂ ਕਾਫੀ ਦੇਰ ਤੱਕ ਆਪਣਾ ਵੀਜ਼ਾ ਐਪਲੀਕੇਸ਼ਨ ਫਾਰਮ ਮੰਗਿਆ, ਮੈਂ ਕਿਹਾ ਵੀ ਐਟਲੀਸਟ ਤੂੰ ਮੈਨੂੰ ਉਹ ਦੇ, ਮੈਂ ਦੇਖਣਾ ਚਾਹੁੰਦਾ ਤੂੰ ਭਰਿਆ ਕੀ ਹੈ। ਮੈਂ ਕਹਿੰਦਾ ਦੇ ਹੀ ਨਹੀਂ ਸਕਦਾ, ਉਹਨੇ ਵੀਜ਼ਾ ਐਪਲੀਕੇਸ਼ਨ ਫਾਰਮ ਨਹੀਂ ਦਿੱਤਾ। ਮੈਂ ਸਮ ਹਾਓ ਮੈਂ ਆਪਣੇ ਮਾਮਾ ਜੀ ਨਾਲ ਗੱਲ ਕੀਤੀ, ਉਹਨੇ ਉਸ ਬੰਦੇ ਨਾਲ ਉਹਨਾਂ ਨੇ ਗੱਲ ਕੀਤੀ ਵੀ ਬਾਈ ਤੂੰ ਦੇ, ਹਰਾਸ ਨਾ ਕਰ ਤਾਂ ਕਿ ਅਸੀਂ ਅੱਗੇ ਪ੍ਰੋਸੀਡ ਕਰੀਏ, ਕਿਉਂਕਿ ਮੇਰਾ ਨਿਊਜ਼ੀਲੈਂਡ ਤੋਂ ਵੀਜ਼ਾ ਵੀ ਆਲਮੋਸਟ ਐਕਸਪਾਇਰ ਹੋ ਰਿਹਾ ਸੀ। ਮਾਮਾ ਜੀ ਤੁਹਾਡੇ ਕਿੱਥੇ ਹੈ? ਕੈਨੇਡਾ? ਐਡਮੰਟਨ ਦੇ ਵਿੱਚ ਹੀ ਨੇ ਜੀ। ਉਹ ਕੀ ਕਰਦੇ ਆ? ਵਾਟ ਬਿਜ਼ਨਸ, ਵਾਟ ਪ੍ਰੋਫੈਸ਼ਨ ਇਜ਼ ਇਨ? ਉਹਨਾਂ ਦਾ ਜੀ ਆਪਣਾ ਜੰਕ ਰਿਮੂਵਲ ਕੰਪਨੀ ਹੈ ਤੇ ਨਾਲ ਹੀ ਇਜ਼ ਆਈ ਥਿੰਕ ਅ ਬਿਲਡਰ, ਹੀ ਬਿਲਡਸ ਹਾਊਸ ਐਸ ਵੈਲ। ਕੀ ਨਾਮ ਸ਼ੁਭਮ? ਆਸ਼ੀਸ਼ ਚੰਦ ਜੀ। ਅੱਛਾ ਠੀਕ ਹੈ, ਸੋ ਉਹਨਾਂ ਨੇ ਵੀ ਗੱਲ ਕੀਤੀ ਤੇ ਅਗਲੇ ਉਹਨਾਂ ਨੇ ਕੰਸਲਟੈਂਟ ਨੇ ਤੁਹਾਨੂੰ ਆਪਣੇ ਫਾਰਮ ਦਿੱਤੇ ਨਹੀਂ? ਜਿਹੜੇ ਪਰੇ ਫਾਰਮ ਉਹ ਦਿੱਤੇ ਨਹੀਂ, ਬਟ ਉਹ ਕਹਿੰਦਾ ਕਿ ਮੈਂ ਸੈਂਡ ਕਰ ਚੁੱਕਾ, ਬਟ ਦ ਥਿੰਗ ਇਜ਼ ਕੋ ਜੋ ਫਾਈਲ ਉਹ ਸੈਂਡ ਕਰਦਾ ਸੀ ਉਹ ਸਾਡੇ ਨਾ ਮੇਰੀ ਵਾਈਫ ਦੇ ਕੋਲ ਖੁੱਲਦੀ ਸੀ ਨਾ ਮੇਰੇ ਕੋਲ ਖੁੱਲਦੀ ਸੀ। ਉਹਦਾ ਇੱਕ ਸਰਵਰ ਆਉਂਦਾ ਸੀ ਕਿ ਦਿਸ ਡਾਕੂਮੈਂਟ ਇਜ਼ ਬੀਨ ਲੌਗਡ ਬਾਏ ਦਾ ਯੂਜ਼ਰ ਵਿਦਆਊਟ ਦ ਪਰਮਿਸ਼ਨ ਆਫ ਦ ਯੂਜ਼ਰ, ਯੂ ਵੋਂਟ ਬੀ ਏਬਲ ਟੂ ਅਨਲੌਕ ਇਟ। ਤੇ ਉਸ ਤੋਂ ਬਾਅਦ ਮੇਰੇ ਮਾਮਾ ਜੀ ਨੇ ਉਹਦੇ ਕੋਲ ਉਹ ਡਾਕੂਮੈਂਟਸ ਲੈ ਲਏ। ਮੈਂ ਆਪਣੇ ਕੇਪ ਨੋਟ ਅਪਲਾਈ ਕੀਤੇ ਸਰ, ਮੈਂ ਸਪਟੈਂਬਰ ਦੇ ਵਿੱਚ ਮੇਰਾ ਆਪਣਾ ਜੋਬ ਤੋਂ ਮੈਂ ਰੈਜ਼ਿਗਨੇਸ਼ਨ ਦੇ ਦਿੱਤਾ ਸੀ। ਸਪਟੈਂਬਰ 17th ਨੂੰ ਮੈਂ ਇੰਡੀਆ ਆ ਗਿਆ ਜੀ। 2019 ਸਪਟੈਂਬਰ 17th ਨੂੰ ਮੈਂ ਇੰਡੀਆ ਆ ਗਿਆ ਤੇ ਮੈਂ ਉਸ ਤੋਂ ਬਾਅਦ ਆ ਕੇ ਆਪਣੇ ਕੇਸ ਤੇ ਸਟੱਡੀ ਕਰਨਾ ਸ਼ੁਰੂ ਕੀਤਾ ਜੀ। ਮੈਂ ਆਪਣਾ ਕੇਪ ਨੋਟਸ ਕਢਵਾਏ, ਉਹਦੇ ਵਿੱਚ ਲਿਖਿਆ ਸੀਗਾ
ਕਿ ਜਿਹੜੀ ਉਹਨੇ ਮੇਰੀ ਬੈਕਗ੍ਰਾਉਂਡ ਹਿਸਟਰੀ ਸੀਗੀ ਉਹ ਉਹਨੇ ਸਹੀ ਨਹੀਂ ਫਿਲ ਕੀਤੀ। ਸੈਕਿੰਡਲੀ ਜਦੋਂ ਉੱਥੇ ਫਾਈਨੈਂਸ਼ੀਅਲ ਡਾਕੂਮੈਂਟੇਸ਼ਨ ਜਿਹੜਾ ਸਬ ਸੈਕਸ਼ਨ 200 ਲੱਗਿਆ ਸੀ ਉਦੋਂ ਮੈਂ ਉਸ ਬੰਦੇ ਨੂੰ ਉੱਥੇ ਨਿਊਜ਼ੀਲੈਂਡ ਬੈਠੇ ਇੱਕ ਚੀਜ਼ ਪੁੱਛੀ ਸੀ, ਉਹਨੇ ਇੱਕ ਮੇਰੇ ਤੋਂ ਗਲਤੀ ਕਰਾਈ। ਜਿਹੜਾ ਜਦੋਂ ਸਾਡੀ ਮੈਰਿਜ ਹੋਈ ਸੀ ਉਦੋਂ ਇੱਕ ਦਿਨ ਪਹਿਲੇ ਅਕਾਊਂਟ ਓਪਨ ਹੋਇਆ ਸੀ, ਉਹਦੇ ਵਿੱਚ ਅਸੀਂ ਆਪਣੇ ਮੇਰੀ ਵਾਈਫ ਦਾ ਤੇ ਮੇਰੇ ਨਾਮ ਤੇ ਅਕਾਊਂਟ ਅਸੀਂ ਓਪਨ ਕਰਾਇਆ ਸੀ ਤੇ ਉਹਦੇ 'ਚ ਸਾਡੇ ਫੰਡ ਸੀਗੇ ਜੀ, ਉਹ ਅਸੀਂ ਸ਼ੋਅ ਕੀਤੇ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਵੀ ਇਹ ਫੰਡ ਇੰਡੀਆ ਤੈਨੂੰ ਸ਼ੋਅ ਕਰਾਉਣੇ ਜਾਂ ਤੂੰ ਇੱਥੇ ਸ਼ੋਅ ਕਰਾਉਣੇ? ਕਹਿੰਦਾ ਵੀ ਤੁਸੀਂ ਇੱਥੇ ਦੀ ਬਜਾਏ ਅਗਰ ਇੰਡੀਆ ਕਰਾ ਲਓ ਤੇ ਇੱਥੇ ਵੀ ਆਪਣੇ ਅਕਾਊਂਟ ਦੀ ਹਿਸਟਰੀ ਨਾਲ ਲਗਾ ਦਿਓ, ਇਟਸ ਫਾਈਨ। ਮੈਂ ਕਿਹਾ ਤੁਸੀਂ ਇੱਕ ਵਾਰੀ ਫਿਰ ਸੋਚ ਲਓ, ਅਸੀਂ ਜੇ ਇੱਥੇ ਮਨੀ ਇੱਥੇ ਵੀ ਮੰਗਾ ਲਾਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ। ਉਹ ਕਹਿੰਦਾ ਨਹੀਂ, ਇੰਡੀਆ ਤੋਂ ਤੁਸੀਂ ਸ਼ੋਅ ਮਨੀ ਕਰਾ ਲਓ, ਤੁਹਾਡੇ ਮੋਮ ਡੈਡ ਵੱਲੋਂ ਲੈਟਰ ਲੱਗ ਜੂਗੀ, ਬੈਂਕ ਵੱਲੋਂ ਲੈਟਰ ਲੈ ਲਓ ਕਿ ਇਹ ਮਨੀ ਤੁਹਾਡੀ ਹੈ, ਤੁਸੀਂ ਯੂਜ਼ ਕਰ ਸਕਦੇ ਹੋ, ਇਟਸ ਫਾਈਨ। ਠੀਕ ਹੈ ਜੀ, ਉਸ ਵੇਲੇ ਅਰਾਊਂਡ 12-13,000 ਕੈਨੇਡੀਅਨ ਡਾਲਰ ਉਸ ਮਨੀ ਦੀ ਵਰਤ ਸੀਗੀ। ਮੈਂ ਉਹ ਸ਼ੋਅ ਮਨੀ ਕਰਾਤੀ, ਨਾਲ ਜਿਹੜਾ ਉਸ ਵੇਲੇ ਕਰੰਟ ਮੇਰੇ ਕੋਲ ਨਿਊਜ਼ੀਲੈਂਡ ਮੇਰੇ ਅਕਾਊਂਟ ਦੇ ਵਿੱਚ ਜੋ ਪਏ ਸੀਗੇ ਸਮਥਿੰਗ $4,000-$5,000, ਮੈਂ ਉਹ ਸ਼ੋਅ ਕਰਤੇ। ਕਹਿੰਦਾ ਦੈਟਸ ਇਨਫ। ਤੇ ਉਸ ਤੋਂ ਬਾਅਦ ਜਦੋਂ ਮੈਂ ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ ਸੀ, ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਐਟਲੀਸਟ ਤੁਸੀਂ ਮੈਨੂੰ ਸਹੀ ਤਰੀਕੇ ਨਾਲ ਗਾਈਡ ਕਰੋ ਕਿ ਮੇਰੇ ਕੇਸ ਦੇ ਵਿੱਚ ਕਿਹੜੇ ਡਾਕੂਮੈਂਟੇਸ਼ਨ ਛੁੱਟੇ ਨੇ। ਉਹਨਾਂ ਨੇ ਫਿਰ ਜਦੋਂ ਮੈਂ ਵੀਜ਼ਾ ਐਪਲੀਕੇਸ਼ਨ ਫਾਰਮ ਦੇਖਿਆ, ਮੇਰੇ 3 ਰਿਫਿਊਜ਼ਲ ਆਲਰੇਡੀ ਪਹਿਲੇ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਵਿੱਚ ਮੈਂਸ਼ਨ ਕਰ ਦਿਓ ਕਿ 3 ਰਿਫਿਊਜ਼ਲ ਪਹਿਲੇ ਸੀ ਤੁਸੀਂ ਐਸ। ਉਹਨਾਂ ਨੇ ਜਿਹੜੀ SOP ਜਦੋਂ ਤਿਆਰ ਕੀਤੀ ਉਹਦੇ ਵਿੱਚ ਮੇਰੀ ਵਾਈਫ ਦੇ ਕਈ ਡਾਕੂਮੈਂਟ ਜਿਹੜੇ ਸੀਗੇ ਉਹ ਨਹੀਂ ਲੱਗੇ ਹੋਏ ਸੀਗੇ। ਜਿਹੜੀ SOP ਦੇ ਵਿੱਚ 2 ਰਿਫਿਊਜ਼ਲ ਉਹਨਾਂ ਨੇ ਸਿਰਫ ਮੈਂਸ਼ਨ ਕੀਤੇ ਸੀਗੇ, ਟੋਟਲ 3 ਉਹਨਾਂ ਨੇ ਮੈਂਸ਼ਨ ਸਿਰਫ 2 ਕੀਤੇ ਸੀ। ਉਹ ਕਹਿੰਦੇ ਕਿ UCI ਨੰਬਰ ਹੁੰਦਾ, UCI ਨੰਬਰ ਅਗਰ ਤੁਸੀਂ ਉੱਪਰ ਭਰਦੇ ਹੋ, ਇਮੀਗ੍ਰੇਸ਼ਨ ਆਫਿਸਰ ਜਦੋਂ ਭਰਦਾ ਤੁਹਾਡੀ ਸਾਰੀ ਹਿਸਟਰੀ ਸਾਹਮਣੇ ਆ ਜਾਂਦੀ ਹੈ। ਮੈਂ ਕਿਹਾ ਬਟ ਸਟਿਲ ਇਮੀਗ੍ਰੇਸ਼ਨ ਆਫਿਸਰ ਨੇ ਰਿਫਿਊਜ਼ਲ ਲੈਟਰ 'ਚ ਕਿਹਾ ਕਿ ਮੈਂ ਉਹਨਾਂ ਤੋਂ ਕੁਛ ਹਾਈਡ ਕੀਤਾ, ਵੀ ਜਦ ਮੇਰੇ 3 ਰਿਫਿਊਜ਼ਲ ਸੀ, ਮੈਂ ਤੁਹਾਨੂੰ ਰਿਫਿਊਜ਼ਲ ਲੈਟਰਾਂ ਦੇ ਰੈਫਰੈਂਸ ਨੰਬਰ ਦੇ ਰਿਹਾ, ਪੁਰਾਣੀਆਂ ਰਿਫਿਊਜ਼ਲ ਲੈਟਰਾਂ ਦੇ ਰਿਹਾ, ਤੁਹਾਨੂੰ SOP ਦੇ ਵਿੱਚ ਲਿਖ ਵਿੱਚ ਦੱਸਣ ਨੂੰ ਪ੍ਰੋਬਲਮ ਕੀ ਹੈ? ਉਹਨਾਂ ਨੇ ਨਹੀਂ ਕੀਤਾ, ਮੇਰਾ ਰਿਫਿਊਜ਼ਲ ਆ ਗਿਆ ਜੀ। ਇਟਸ ਓਕੇ, ਕਈ ਸਾਰੇ ਇਹਦੇ ਵਿੱਚ ਗੁੰਝਲਦਾਰ ਇਹਦੇ ਵਿੱਚ ਮੈਂਸ਼ਨ ਹੈ, ਰੀਜ਼ਨ ਆਫ ਰਿਫਿਊਜ਼ਲਸ ਆਉਣੇ ਹੀ ਸੀ ਇਹਦੇ ਵਿੱਚ, ਤਾਂ ਕੋਈ ਸ਼ੱਕ ਹੀ ਨਹੀਂ ਕਿ ਰਿਫਿਊਜ਼ਲ ਹੋਣਾ ਹੀ ਸੀ। ਪਰ ਆਪਾਂ ਇੱਕ ਇੱਕ ਕਰਕੇ ਸ਼ੁਰੂ ਤੋਂ ਇਹਨੂੰ ਕਰਦੇ ਹਾਂ ਕਿ ਮੈਰਿਜ ਦੇ ਬਾਅਦ, ਮੈਰਿਜ ਹੋ ਗਈ, ਮੈਰਿਜ ਦੇ ਬਾਅਦ ਤੁਸੀਂ ਹਸਬੈਂਡ ਵਾਈਫ ਕਿੰਨਾ ਚਿਰ ਇਕੱਠੇ ਰਹੇ? ਅਸੀਂ ਉਸ ਵੇਲੇ 13 ਡੇਜ਼ ਨਾਲ ਸਪੈਂਡ ਕੀਤੇ ਸੀਗੇ ਸਰ, ਤੇ ਆਫਟਰ ਦੈਟ ਕਿਉਂਕਿ ਮੈਂ ਆਪਣੀ ਜੌਬ ਵੀ ਜੁਆਇਨ ਕਰਨੀ ਸੀਗੀ, ਤੇ 7th ਆਫ ਜਨ ਨੂੰ ਮੇਰੀ ਮੈਰਿਜ ਹੋਈ ਸੀਗੀ, ਤੇ 20th ਆਫ ਜਨ ਨੂੰ 19th ਆਫ ਜਨ ਨੂੰ ਮੇਰੀ ਵਾਈਫ ਗਈ ਹੈ, ਤੇ 20th ਆਫ ਜਨ ਨੂੰ ਮੈਂ ਵਾਪਸ ਨਿਊਜ਼ੀਲੈਂਡ ਚਲਾ ਗਿਆ ਸੀਗਾ ਜੀ। ਆਈ ਥਿੰਕ ਇਫ ਆਈ ਵਰ ਦ ਕੰਸਲਟੈਂਟ, ਆਈ ਮੀਨ ਲੁੱਕ, ਦੇ ਆਰ ਮੋਰ ਦੈਨ 4000 ਕੰਸਲਟੈਂਟਸ Canada, who are licensed, just like Mara agents and something, we are ICCRC agents, and everybody may have a different viewpoint on how to do things. Do consultant di raaye kade bhi mil nahi sakdi hai, but it's not possible ke do consultant ko tareeke naal is tarah soche ke bhi unade mail ho jaye ke unade vichar aa da. Lekin my view is I would have done things little differently. Instead of, I think, ਤੁਸੀਂ ਰਹਿ ਰਹੇ ਹੋ ਨਿਊਜ਼ੀਲੈਂਡ, ਤੁਹਾਡੀ ਫਿਆਂਸੀ ਰਹਿ ਰਹੀ ਹੈ ਕੈਨੇਡਾ ਔਨ ਅ ਸਟੱਡੀ ਵੀਜ਼ਾ, ਪਹਿਲੀ ਗੱਲ ਆਈ ਵੁੱਡ ਨਾਟ ਹੈਵ ਐਡਵਾਈਸ ਦੈਟ ਯੂ ਕਮ ਟੂ ਇੰਡੀਆ ਟੂ ਮੈਰੀ। ਓਕੇ, ਦਿਸ ਇਜ਼ ਵਨ ਸਟ੍ਰੈਟੇਜਿਕ ਮਿਸਟੇਕ, ਆਈ ਥਿੰਕ ਵੁੱਡ ਹੈਵ ਬੀਨ ਅ ਡਿਫਰੈਂਟ, ਆਈ ਵੁੱਡ ਹੈਵ ਸੈਡ ਦੈਟ ਆਈ ਥਿੰਕ ਸ਼ੀ ਕੁਡ ਹੈਵ ਈਜ਼ਲੀ, ਵੈਨ ਇਫ ਸ਼ੀ ਵਾਜ ਇਨ ਕੈਨੇਡਾ ਸ਼ੀ ਕੁਡ ਹੈਵ ਈਜ਼ਲੀ ਗੋਟ ਅ ਵੀਜ਼ਾ ਫੋਰ ਨਿਊਜ਼ੀਲੈਂਡ. So she should have gone to New Zealand. Your fiancé should have gone to New Zealand to get married in New Zealand. Jo bhi tade New Zealand da jo system hai marriage da, which I don't know, whatever, I'm sure it is same as Commonwealth. She should have taken a break in the semester break. Jab bhi unna da break hunda hai, at least 15 din, mahina, yeah, possible. She should have gone to New Zealand and married you in New Zealand, getting a New Zealand marriage certificate, and then lived in New Zealand with you as a husband and wife for at least 1 or 2 months. That would have been my first advice to you. Many people ignore my advice, but you know, that's fine, you know, that's okay. But my viewpoint is very practical and conservative on the things that I see, and you know, many
many refusal get approved eventually. जरा तुसी YouTube तक ही देखे हैं. So that is my first, that would have been my first preference. के husband and wife should have spent enough time after marriage where the husband is, because you did not get the Canada visa, you could not have come to Canada to marry here, so your wife should have gone there and stayed sufficient amount of time there. ਉਹਦੀ ਇੱਕ ਵਜ੍ਹਾ ਇਹ ਵੀ ਹੋਣੀ ਸੀ ਕਿ because you had working rights. ਜੀ ਆਵਾਜ਼ ਆ ਰਹੀ ਹੈ ਮੇਰੀ? ਹਾਂਜੀ ਹਾਂਜੀ ਸਰ ਆ ਰਹੀ. You had working rights, you had some job in New Zealand and you were making some salary and you know you were making something, so you could have easily opened a joint account, bank account in New Zealand. ਸਾਰੀ ਗੱਲ ਨੂੰ ਇੰਡੀਆ ਤੋਂ ਪਰੇ ਕਰਕੇ ਸਾਰਾ New Zealand ਫੋਕਸ ਹੋਣਾ ਸੀ ਕੰਮ. ਇੱਕ ਤੇ ਉਹ ਚੀਜ਼ ਹੋਣੀ ਸੀ. ਦੂਸਰੀ ਪ੍ਰੋਬਲਮ ਇੱਕ ਹੋਰ ਹੋ ਗਈ ਹੈ ਕਿ ਹੁਣ ਤੁਸੀਂ ਨਿਊਜ਼ੀਲੈਂਡ ਛੱਡ ਕੇ ਤੁਸੀਂ ਹੁਣ ਇੰਡੀਆ ਆ ਗਏ ਹੋ. ਜੀ ਇੰਡੀਆ ਆ ਗਏ, ਤੁਸੀਂ ਕੈਨੇਡੀਅਨ ਵੀਜ਼ਾ ਅਫਸਰ ਨੂੰ ਇਹ ਪਤਾ ਹੈ ਕਿ ਤੁਸੀਂ ਪਹਿਲਾਂ ਵੀ ਕੈਨੇਡਾ ਲਈ ਕੋਸ਼ਿਸ਼ ਕਰ ਰਹੇ ਸੀ, ਉੱਥੇ ਕਾਮਯਾਬ ਨਹੀਂ ਹੋਏ, ਨਿਊਜ਼ੀਲੈਂਡ ਵੀ ਤੁਸੀਂ ਚਲੋ ਜੋ ਵੀ ਕੋਈ ਤੁਹਾਡਾ ਸਿਸਟਮ ਹੈ ਉਹਦੇ ਬਾਅਦ ਕਰਕੇ ਆ ਗਏ. 99.9% ਆਲ ਇੰਡੀਅਨ ਸਟੂਡੈਂਟਸ ਟਰਾਈ ਟੂ ਬਿਕਮ ਪੀ ਆਰ ਇਨ ਆਲ ਦੀਸ ਕੰਟਰੀਜ਼. ਸੋ ਨਿਊਜ਼ੀਲੈਂਡ ਵੀ ਅਗਰ ਜੇ ਕੋਈ ਪੱਕਾ ਹੁੰਦਾ ਹੈ ਤਾਂ ਮੇਰੇ ਖਿਆਲ ਉਹ ਮੁੜਦਾ ਨਹੀਂ ਈਜ਼ਲੀ. ਤੁਸੀਂ ਵਾਪਸ ਆ ਗਏ, ਸ਼ਾਇਦ ਤੁਹਾਡੇ ਪੀ ਆਰ ਦਾ ਕੰਮ ਨਹੀਂ ਬਣਿਆ, ਵਟ ਐਵਰ ਦ ਰੀਜ਼ਨ ਇਜ਼. ਬਟ ਉਹਨਾਂ ਨੂੰ ਇਹ ਪਤਾ ਹੈ ਕਿ ਕੈਨੇਡੀਅਨ ਵੀਜ਼ਾ ਅਫਸਰ ਨੂੰ ਇਹ ਪਤਾ ਹੈ ਕਿ ਤੁਹਾਡੀ ਇੰਟੈਂਸ਼ਨ ਹੈ ਬਾਹਰ ਨਿਕਲਣ ਦੀ. ਜੀ ਹੁਣ ਇਸ ਚੀਜ਼ ਨੂੰ ਉਹ ਇਸ ਤਰ੍ਹਾਂ ਵੀ ਦੇਖ ਰਹੇ ਹੈ ਕਿ ਬਈ ਪਹਿਲਾਂ ਵੀ ਕੈਨੇਡਾ ਨਹੀਂ ਬਣਿਆ, ਨਿਊਜ਼ੀਲੈਂਡ ਵੀ ਕੰਮ ਨਹੀਂ ਬਣਿਆ, ਹੁਣ ਇੱਕੋ ਹੀ ਤਰੀਕਾ ਰਹਿ ਗਿਆ ਵੀ ਆਪਣੇ ਵਾਈਫ ਦੇ ਸਾਰੇ ਮੈਂ ਕੈਨੇਡਾ ਜਾ ਕੇ ਸੈਟਲ ਹੋਣਾ ਹੈ. This is their psychology, whether justified or not, this is what the psychology is. Okay. So jab tak tusi agar New Zealand di agar oh agar marital history nahi show karde tab tak oh India aake phir dobara spouse visa lagana, it is clearly showing that you have no ties to India. ਓਕੇ ਆ ਜਿਹੜਾ ਸੈਕਸ਼ਨ 201B ਜਿਹੜਾ ਤੁਸੀਂ ਮੈਂਸ਼ਨ ਕੀਤਾ ਮੇਰੇ ਖਾਤੋ ਦੇ ਪਹਿਲਾਂ 200 ਸੈਕਸ਼ਨ 200 ਹੈ ਸਰ, ਸੈਕਸ਼ਨ 200 201B 1B ਦੁਬਾਰਾ ਚੈੱਕ ਕਰ ਲਓ, ਉਹੀ ਹੋਏਗਾ. ਇਹਦਾ ਮਤਲਬ ਇਟਸ 200B, ਇਹ ਰਿਫਿਊਜ਼ਲ ਲੈਟਰ ਮੇਰੇ ਸਾਹਮਣੇ ਹੈ ਜੀ. 200B ਮੇਰਾ ਰੋਜ਼ ਦਾ ਕੰਮ ਹੈ, ਮੈਂ ਕਈ ਸਾਲਾਂ ਤੋਂ ਕਰ ਰਿਹਾ, ਮੈਨੂੰ ਪਤਾ ਹੈ ਕੀ ਹੈ ਉਸ ਸੈਕਸ਼ਨ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਤੁਹਾਡੇ ਜਿਹੜੇ ਐਪਲੀਕੈਂਟ ਦੇ ਕੋਈ ਟਾਈਜ਼ ਨਹੀਂ ਹੈ ਟੂ ਹੋਮ ਕੰਟਰੀ. ਓਕੇ ਈਦਰ ਥਰੂ ਮਨੀ, ਈਦਰ ਥਰੂ ਜੋਬ, ਔਰ ਈਦਰ ਥਰੂ ਸਮ ਕਾਇੰਡ ਆਫ ਲਿੰਕ. ਮਤਲਬ ਕਿ ਤੁਸੀਂ ਹੁਣ ਜੇ ਕੈਨੇਡਾ ਦਾ ਵੀਜ਼ਾ ਮਿਲ ਗਿਆ ਤਾਂ ਤੁਸੀਂ ਮੁੜ ਕੇ ਦੁਬਾਰਾ ਇੰਡੀਆ ਨਹੀਂ ਆਉਣਾ. ਵੈਸੇ ਤਾਂ ਆਉਂਦਾ ਹੀ ਨਹੀਂ ਕੋਈ, ਲੇਕਿਨ ਐਟਲੀਸਟ ਆਫੀਸ਼ਲੀ ਇੱਕ ਜੇ ਤਾਂ ਅਗਰ ਤੁਹਾਡੀ ਅਗਰ ਕੋਈ ਜੋਬ ਹੁੰਦੀ. ਜੋਬ ਕਰ ਰਹੇ ਹੋ ਅੱਜ ਕੱਲ੍ਹ ਕੁਛ ਕਿ ਨਹੀਂ? ਹਾਂਜੀ ਸਰ, ਮੈਂ ਆਪਣੇ ਮੇਰਾ ਫਰੈਂਡ ਹੈ ਉਹਦੀ ਕੰਪਨੀ ਦੇ ਵਿੱਚ ਜੋਬ ਕਰ ਰਹੇ ਹਾਂ ਜੀ, ਐਜ਼ ਅ ਏਰੀਆ ਮੈਨੇਜਰ ਜੋਬ ਕਰ ਰਹੇ ਹਾਂ. ਉਹਦੀ ਆਪਣੀ ਕਿੰਨੀ ਤਨਖਾਹ ਹੈ? 23,500 ਹੈ ਜੀ. ਕਿੰਨੇ ਸਾਲ ਤੋਂ ਜੋਬ ਚੱਲ ਰਹੀ ਹੈ? ਸਰ ਸਾਲ ਤੋਂ ਤਾਂ ਨਹੀਂ, ਮੈਂ ਤਾਂ ਹਾਲੇ ਜਸਟ ਰੀਸੈਂਟਲੀ ਅਕਟੂਬਰ ਵਿੱਚ ਜੁਆਇਨ ਕੀਤੀ ਹੈ. ਦੈਟਸ ਰਾਈਟ. ਸੋ ਦਿਸ ਇਜ਼ ਟੂ ਇਨਸਫੀਸ਼ੀਐਂਟ ਆਫ ਅ ਬੈਕਗ੍ਰਾਉਂਡ ਹਿਸਟਰੀ ਫਾਰ ਥੈਮ ਟੂ ਮੂਵ ਫਾਰਵਰਡ. ਸੋ ਜਿਹੜੇ ਵੀ ਭਾਵੇਂ ਤੁਸੀਂ ਨਿਊਜ਼ੀਲੈਂਡ ਤੋਂ ਮੁੜ ਕਰ ਆਏ ਹੋ ਜਾਂ ਓਰੀਜਨਲੀ ਵੀ ਅਗਰ ਤੁਸੀਂ ਨਹੀਂ ਵੀ ਗਏ ਹੁੰਦੇ ਤੇ ਐਪਲੀਕੈਂਟਸ ਤੋਂ ਇਹ ਮੰਗਦੇ ਹੈ ਕਿ ਬਈ ਵਟ ਇਜ਼ ਯੋਰ ਟਾਈਸ ਟੂ ਕੰਟਰੀ ਆਫ ਰੈਜ਼ੀਡੈਂਸ, ਵਿਚ ਇਜ਼ ਦੇਅਰ ਆਰ ਫਿਊ ਵੇਜ਼ ਟੂ ਸ਼ੋ. ਕਿਸੇ ਦੀ ਕੋਈ ਜੋਬ ਹੋ, ਜੈਸੇ ਇੱਕ ਸਾਲ ਦੋ ਸਾਲ ਤੋਂ ਜੋਬ ਚੱਲ ਰਹੀ ਹੈ, ਯੂ ਹੈਵ ਅ ਸੈਲਰੀ ਕਮਿੰਗ ਇਨ ਯੋਰ ਬੈਂਕ, ਯੂ ਨੋ ਸਟੇਟਮੈਂਟ ਐਜ਼ ਅ ਡਾਇਰੈਕਟ ਡਿਪੋਜ਼ਿਟ, ਯੂ ਹੈਵ ਇਨਕਮ ਟੈਕਸ ਰਿਟਰਨ ਇਨ ਇੰਡੀਆ ਫੋਰ ਐਟਲੀਸਟ, ਆਈ ਵੁੱਡ ਸੇ ਰੈਕਮੈਂਡ ਐਟਲੀਸਟ 2 ਈਅਰਸ, ਜਿਹਦੇ ਵਿੱਚ ਸ਼ੋਅ ਹੋ ਰਿਹਾ 3-4 ਲੱਖ ਰੁਪਏ ਤੁਹਾਡੀ ਇਨਕਮ ਐਨੂਅਲ ਆ ਰਹੀ ਹੈ. ਐਂਡ ਨੰਬਰ 4 ਇਜ਼ ਯੋਰ ਬੈਂਕ ਸਟੇਟਮੈਂਟ ਫੋਰ ਦ ਪਾਸਟ 12 ਮੰਥਸ. ਸੋ ਜਿਹਦੇ ਵਿੱਚ ਐਟਲੀਸਟ 5-6 ਲੱਖ ਰੁਪਏ as a old funds, purane funds, yani ki ikatthe tusi is mahine baad matlab old funds show kare, eh agar char cheeza hongi ta country of residence show hoega as a ties to country. 200 section nahi lagega fir jehda unhone laya na 200, kyunki hun tusi hun nave ho india layi according to your return, your these things to build up will take time. agar ehi kam agar tusi new zealand to hi vyah karde, new zealand hi continue karde rehnde, ਮੈਂ ਗਰੰਟੀ ਨਹੀਂ ਕਹਿੰਦਾ, ਮੇਰਾ ਦਾਵਾ ਹੈ ਕਿ ਤੁਹਾਡਾ ਵੀਜ਼ਾ ਲੱਗ ਜਾਣਾ ਸੀ ਨਿਊਜ਼ੀਲੈਂਡ ਤੋਂ ਡਾਇਰੈਕਟਲੀ ਕਿ ਤੁਸੀਂ ਇੰਡੀਆ. ਸਰ ਉਹਦੇ ਨਾਲ ਸਲਾਹ ਕੀਤੀ ਸੀਗੀ ਮੈਂ ਉੱਥੇ ਨਿਊਜ਼ੀਲੈਂਡ ਵੀ, ਲੋਕਲਸ ਕਈ ਕੰਸਲਟੇਸ਼ਨ
ਕੰਸਲਟੈਂਟ ਸੀਗੇ ਜਿਹਨਾਂ ਨਾਲ ਮੈਂ ਗੱਲ ਕਰਕੇ ਦੇਖੀ ਸੀਗੀ, ਉਹ ਕਹਿੰਦੇ ਸੀਗੇ ਕਿ ਇੱਥੇ ਜਿਹੜੀ ਤੁਹਾਡੀ ਜੋਬ ਆ, ਉਦੋਂ ਮੈਂ ਐਜ਼ ਅ ਡਿਊਟੀ ਮੈਨੇਜਰ ਕੰਮ ਕਰਦਾ ਸੀ ਕੰਪਨੀ ਦੇ ਵਿੱਚ, ਤੇ ਉਹ ਕਹਿੰਦੇ ਕਿ ਯੋਰ ਵੀਜ਼ਾ ਇਨ ਨਿਊਜ਼ੀਲੈਂਡ ਇਜ਼ ਅ ਪਰਟੀਕੁਲਰ ਫੋਰ ਅ ਟਾਈਮ ਜ਼ੋਨ, ਇਹ ਸਿਰਫ ਤੁਹਾਨੂੰ 2 ਇਅਰਸ ਵਾਸਤੇ ਗ੍ਰਾਂਟ ਹੋਇਆ, ਤੇ ਜਿਹੜੀ ਉਹਦੀ ਨੈਕਸਟ ਜਿਹੜਾ ਤੁਹਾਨੂੰ ਵੀਜ਼ਾ ਮਿਲਣਾ ਸੀਗਾ ਉਹਦੇ ਵਾਸਤੇ ਜਿਹੜੀ ਤੁਹਾਡੀ ਰਿਕੁਆਇਰਮੈਂਟ ਸੀ ਉਹ ਕਾਫੀ ਹਾਈ ਸੀ, ਤੇ ਮੈਂ ਆਪਣੀ ਫਰਦਰ ਆਪਣੀ ਜਿਹੜੀ ਪ੍ਰੋਫਾਈਲ ਸੀ ਉਹਨੂੰ ਅਪਗ੍ਰੇਡ ਕਰ ਰਿਹਾ ਸੀ, ਤੇ ਉਹਨਾਂ ਨੇ ਮੈਨੂੰ ਮੈਂ ਅਰਾਊਂਡ 10-12% ਨਾਲ ਸਲਾਹ ਕੀਤੀ ਸੀ ਦੇ ਬ੍ਰੈਂਪਟਨ ਓਨਟਾਰੀਓ ਦੇ ਵਿੱਚ ਵੀ ਕਈ ਲੋਇਰ ਸੀਗੇ ਜਿਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਇਟਸ ਬੈਟਰ ਕਿ ਤੁਸੀਂ ਇੰਡੀਆ ਜਾਓ, ਉੱਥੇ ਇੱਕ ਇੰਡੀਅਨ ਵੈਡਿੰਗ ਕਰੋ, ਗ੍ਰੈਂਡ ਇੰਡੀਅਨ ਵੈਡਿੰਗ ਕਰੋ ਜਿੱਦਾਂ ਹੁੰਦੀ ਹੈ ਜੋ ਵੀ। ਰੁਕ ਜਾ ਬਸ, ਮੈਂ ਸਮਝ ਗਿਆ ਆਈਡੀਆ, ਮੈਨੂੰ ਪਤਾ ਲੱਗਿਆ ਆਈਡੀਆ ਕੀ ਹੈ। ਮੈਂ ਆਈ ਟੋਟਲੀ ਡਿਸਐਗਰੀ ਵਿਦ ਦਿਸ ਆਈਡੀਆ ਜੀ, ਮਾਈ ਐਕਸਪੀਰੀਅੰਸ ਹੈਜ਼ ਬੀਨ ਟੋਟਲੀ ਡਿਫਰੈਂਟ। ਜਿਹੜੇ ਵੀ ਲੋਕ ਜਿਹੜੇ ਬਾਹਰ ਦੀ ਕੰਟਰੀ ਤੋਂ ਰਹਿ ਕਰ, ਜਿਸ ਤਰ੍ਹਾਂ ਕਈ ਮੇਰੇ ਕੋਲ ਐਗਜ਼ਾਮਪਲ ਹੈ ਜਿਹੜੇ ਦੁਬਈ, ਸਾਊਦੀ ਅਰੇਬੀਆ, ਮਿਡਲ ਈਸਟ ਕੰਮ ਕਰਦੇ ਰਹੇ, ਕੋਈ ਟਰੱਕ ਚਲਾ ਰਿਹਾ, ਕੁਛ ਕਰ ਰਿਹਾ, ਤੇ ਉਹਨਾਂ ਦੇ ਵਿਆਹ ਕੀਤਾ ਇੰਡੀਆ ਜਾ ਕੇ, ਫਿਰ ਉਹ ਜਿਸ ਵੇਲੇ ਸਪਾਊਸ ਐਪਲੀਕੇਸ਼ਨ ਲਾਣੀ ਸੀ, ਫਿਰ ਮੁੜ ਕੇ ਇੰਡੀਆ ਚਲੇ ਗਿਆ ਆਪਣੀ ਜੋਬ ਛੱਡ ਕੇ, ਤੇ ਉਹਨਾਂ ਨੂੰ ਕਦੇ ਵੀ ਵੀਜ਼ਾ ਨਹੀਂ ਮਿਲਿਆ। ਆਈ ਹੈਵ ਲਿਸਟ ਆਫ ਸੋ ਮੈਨੀ ਐਗਜ਼ਾਮਪਲਸ, ਆਈ ਕੈਨੋਟ ਈਵਨ ਸਟਾਰਟ ਈਵਨ ਕਾਊਂਟਿੰਗ ਦੋਜ਼ ਐਗਜ਼ਾਮਪਲਸ। ਅਗਰ ਜਿਹੜੀ ਵੀ ਕੰਟਰੀ ਤੋਂ ਤੁਸੀਂ ਆਪਣੀ ਇੱਕ ਬੇਸ ਸ਼ੋਅ ਕਰ ਰਹੇ ਹੋ, ਅਗਰ ਤੁਹਾਡੀ ਉੱਥੇ ਮਿਨੀਮਮ 1 ਸਾਲ ਦੀ ਅਗਰ ਸੈਟਿੰਗ ਨਹੀਂ ਹੈ, ਜੋ ਵੀ ਇਸਟੈਬਲਿਸ਼ਮੈਂਟ ਨਹੀਂ ਹੈ, ਦੇਰ ਇਜ਼ ਨੋ ਵੇ ਯੂ ਵਿਲ ਗੈਟ ਦ ਵੀਜ਼ਾ, ਐਬਸੋਲੂਟਲੀ ਨੋ। ਮਾਈ ਐਕਸਪੀਰੀਅੰਸ ਹੈਜ਼ ਬੀਨ ਟੋਟਲੀ ਡਿਫਰੈਂਟ। ਸੋ ਮੈਂ ਜਿੰਨੇ ਵੀ ਲੋਕਾਂ ਨੇ ਇਹ ਕਿਹਾ ਹੈ ਕਿ ਆਈ ਹੈਵ ਅ ਡਾਈਵਰਜੈਂਸ ਆਫ ਓਪੀਨੀਅਨ ਫਰੋਮ ਦ ਵਾਟ ਦੇ ਆਰ ਸੇਇੰਗ, ਇਟ ਇਜ਼ ਦੈਟ ਇਜ਼ ਨੋਟ ਮਾਈ ਐਕਸਪੀਰੀਅੰਸ। ਆਈ ਹੈਵ ਕੰਪਲੀਟ ਕਨਫਿਕਸ਼ਨ ਕਿ ਅਗਰ ਜਿਸ ਟਾਈਮ ਤੁਸੀਂ ਮੈਰਿਜ ਕਰਾਈ ਹੈ, ਉਸ ਟਾਈਮ ਤੁਹਾਡਾ ਵੀਜ਼ਾ ਨਿਊਜ਼ੀਲੈਂਡ ਦਾ 1 ਸਾਲ ਤਾਂ ਰਹਿੰਦਾ ਸੀ ਕਿ ਨਹੀਂ? ਹਾਂਜੀ, ਆਲਮੋਸਟ 1 ਸਾਲ ਦਾ ਸੀਗਾ ਜੀ, ਨੀਅਰ ਅਬਾਊਟ 11 ਮੰਥਸ। ਹਾਂਜੀ, ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਅਗਰ ਉਸ ਟਾਈਮ ਜਿਸ ਟਾਈਮ ਤੁਹਾਡੀ ਮੈਰਿਜ ਹੋਈ, ਉਸ ਟਾਈਮ ਦਾ ਤੁਹਾਡਾ ਵੀਜ਼ਾ 12 ਮਹੀਨੇ ਦਾ ਸੀਗਾ ਵੈਲਿਡ, ਮੈਂ ਦਾਅਵਾ ਕਰਦਾ ਕਿ ਤੁਹਾਨੂੰ ਵੀਜ਼ਾ ਮਿਲ ਜਾਣਾ ਸੀ, ਪਰ ਇਟਸ ਆਲਰੇਡੀ ਟੂ ਲੇਟ ਨਾਓ, ਇਟਸ ਲਾਈਕ ਟਾਕਿੰਗ ਇਨ ਹਾਈਂਡਸਾਈਟ, ਇਟਸ ਨਾਟ ਗੋਇੰਗ ਟੂ ਹੈਲਪ ਯੂ ਔਰ ਮੀ, ਬਟ ਇਟਸ ਸਮਰੀ ਦਾ ਜਿਹੜੇ ਹੋਰ ਲੋਕ ਇਸ ਸਿਚੁਏਸ਼ਨ 'ਚ ਉਹ ਇਸ ਚੀਜ਼ ਨੂੰ ਐਨਾਲਾਈਜ਼ ਕਰ ਸਕਦੇ ਆ। ਬਾਕੀ ਅੱਜ ਦਾ ਜਿਹੜਾ ਸਿਨੈਰੀਓ ਹੈ, ਤੁਸੀਂ ਇੱਕ ਵਾਰ ਰਿਫਿਊਜ਼ ਹੋ ਗਏ ਨਾ ਸਪਾਊਸ ਵੀਜ਼ਾ ਲਈ, ਜਸਟ ਵਨ ਟਾਈਮ? ਹਾਂਜੀ, ਜਸਟ ਵਨ ਟਾਈਮ, ਜਸਟ ਵਨ। ਹੁਣ ਤੁਹਾਡੀ ਵਾਈਫ ਬੈਠੀ ਹੈ ਜਿਹੜੀ ਪੜ੍ਹਾਈ ਕਰ ਰਹੀ ਹੈ ਇਨ ਐਡਮਿੰਟਨ? ਨਹੀਂ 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 ਸਰ, ਮੇਰੀ ਵਾਈਫ ਉਸ ਵੇਲੇ ਸੀਗੀ ਲੰਡਨ ਦੇ ਵਿੱਚ ਉੱਥੇ, ਤੇ ਉਹਨੇ ਉੱਥੇ ਹੈਲਥ ਅਪਲਾਈਡ ਮੈਨੇਜਮੈਂਟ ਦਾ ਕੋਰਸ ਕੀਤਾ ਸੀਗਾ ਜੀ, ਦੈਨ ਸ਼ੀ ਮੂਵਡ ਅ ਪ੍ਰੋਵਿੰਸ ਇਨ ਕਿਊਬਿਕ ਮੌਂਟਰੀਅਲ ਦੇ ਵਿੱਚ, ਤੇ ਅਰਲੀ ਚਾਈਲਡਹੁੱਡ ਦੇ ਵਿੱਚ ਉਹਨੇ ਕੋਰਸ ਕੀਤਾ, ਤੇ ਹੁਣ ਉਹਦੇ ਕੋਲ ਉੱਥੇ ਜੋਬ ਕਰਦੀ ਹੈ, ਸ਼ੀ ਇਜ਼ ਔਨ ਅ ਵਰਕ ਪਰਮਿਟ ਨਾਓ, ਸੇ ਲੈਵਲ ਬੀ ਦੀ ਉਹਦੇ ਕੋਲ ਜੋਬ ਵੀ ਹੈ, ਸ਼ੀ ਇਜ਼ ਵਰਕਿੰਗ ਐਜ਼ ਅਰਲੀ ਚਾਈਲਡ ਕੇਅਰ ਐਜੂਕੇਟਰ ਇਨ ਟੇਕ ਕੇਅਰ ਜੀ। ਤਨਖਾਹ ਕਿੰਨੀ ਹੈ? ਆਈ ਥਿੰਕ $14 ਐਨ ਆਰ ਹੈ ਜੀ ਉਹਦੀ। ਯਾਰ $14 ਤਨਖਾਹ ਥੋੜੀ ਹੈ, ਤੁਸੀਂ ਇਹ ਚੈੱਕ ਕਰ ਲਓ ਕਿ ਬਈ ਉਹ ਸਕਿੱਲ ਜੋਬ ਹੈ ਕਿ ਨਹੀਂ, ਅਗਰ ਤੇ ਸਕਿੱਲ ਜੋਬ ਹੈ ਪਿਛਲੇ 2-3 ਮਹੀਨੇ ਤੋਂ ਕੰਮ ਲੈਵਲ ਬੀ ਤੋਂ ਹੈ ਜੀ, ਉਹ ਪਿਛਲੇ 7 ਮੰਥਸ ਤੋਂ ਕੰਮ ਕਰ ਰਹੀ ਹੈ ਉੱਥੇ, ਤੇ ਸ਼ੀ ਗਾਟ ਦ ਲੈਟਰ ਜੀ। ਮੈਂ ਤੇ ਆਪਣਾ ਤੁਹਾਨੂੰ ਇੱਕ ਰਿਕੁਆਇਰਮੈਂਟ ਦੱਸਦੀ ਹੈ, ਜੇ ਤੇ ਅਗਰ ਉਹਦੇ ਕੋਲ ਅਗਰ ਸਕਿੱਲ ਜੋਬ ਹੈ ਤੇ ਮਿਨੀਮਮ 2-3 ਮਹੀਨੇ ਤੋਂ ਕੰਮ ਕਰ ਰਹੀ ਹੈ, ਤੇ ਫਿਰ ਦੁਬਾਰਾ ਅਪਲਾਈ ਕਰ ਸਕਦੀ ਹੈ। ਲੇਕਿਨ ਲੇਕਿਨ ਪ੍ਰੋਬਲਮ ਹੁਣ ਫਿਰ ਉਹੀ ਪ੍ਰੋਬਲਮ ਆਏਗੀ ਕਿ ਯੂ ਹੈਵ ਨੋ establishment in India right now, they will refuse a visa one more time for sure. I have no doubt that they will refuse a visa the second time again right now. The two reasons: ek te ties to country of residence is absolutely nothing or weak at the least is waqt, the dusra coronavirus karke is waqt there is a rampant unemployment in Canada, te tonu unna ne work permit dena kade liye itthe job te hai nahi ji. ਸੋ ਇਸ ਵਕਤ ਜੋ ਕਰੋਨਾ ਵਾਇਰਸ ਦਾ ਇੱਕ ਜਿਹੜਾ ਸ਼ਨੀ ਚੜਿਆ ਹੋਇਆ ਤੁਹਾਡੀ ਫਾਈਲ 'ਤੇ, ਉਹ ਜਦ ਤੱਕ ਉਹ ਨਹੀਂ ਕਲੀਅਰ ਹੋਏਗਾ ਤਦ ਤੱਕ ਉਹ ਇਹਦੇ ਚਾਂਸ ਨਿਕਲਣੇ। ਦੇ ਆਰ ਮੈਨੀ ਅਦਰ ਐਪਲੀਕੇਸ਼ਨ ਪੈਂਡਿੰਗ ਇਨ ਦਾ ਸਿਸਟਮ ਐਂਡ ਮੈਨੀ ਇਮੀਗ੍ਰੇਸ਼ਨ ਕੰਸਲਟੈਂਟਸ ਲੋ, ਉਹਨਾਂ ਦੀ ਪ੍ਰੋਸੈਸਿੰਗ ਵੀ ਡਿਲੇ ਹੋ ਰਹੀ ਹੈ ਜਾਂ ਈਜ਼ੀਲੀ ਨਹੀਂ ਮਿਲ ਰਿਹਾ, ਅਨਲੈਸ ਯੂ ਆਰ ਵਨ ਆਫ ਦਾ ਇਸੈਂਸ਼ੀਅਲ ਪ੍ਰਾਇਰਟੀ ਵਰਕਰਸ, ਦੇ ਆਰ ਲਾਈਕਲੀ ਨਾਟ ਟੂ ਗਿਵ ਯੂ ਦ ਵੀਜ਼ਾ ਬਿਕੋਜ਼ ਆਫ ਦੇਰ ਇਜ਼ ਟੂ ਮਚ ਆਫ ਅਨਇੰਪਲੋਇਮੈਂਟ ਰਾਈਟ ਨਾਓ ਇਨ ਕੈਨੇਡਾ, ਇਸ ਕਰਕੇ ਉਹਨਾਂ ਦੇਣਾ ਨਹੀਂ। ਸੋ ਮੇਰੀ ਐਡਵਾਈਸ ਇਹ ਹੈ ਕਿ ਤੁਸੀਂ ਇਸ ਵਕਤ ਸਪਾਊਸ ਵੀਜ਼ਾ ਅਪਲਾਈ ਕਰਨ ਦਾ ਮੇਰੇ ਖਿਆਲ ਅਗਰ ਜੇ ਕੋਸ਼ਿਸ਼ ਕਰ ਰਹੇ ਹੋ ਤਾਂ ਮੇਰੇ ਖਿਆਲ ਪੋਸਟਪੋਨ ਕਰੋ ਡਿਸੀਜਨ, ਯੂ ਨੋ, ਕੀਪ ਵਰਕਿੰਗ, ਕੀਪ ਇੰਪਰੂਵਿੰਗ ਯੋਰ ਬੈਂਕ ਬੈਲੈਂਸ ਐਂਡ ਯੂ ਨੋ ਪੇ ਸਟਾਫ। ਪਰਸਨਲ ਟਾਈਜ਼ ਦਾ ਜਿਹੜਾ ਸੀਗਾ, ਪਰਸਨਲ ਟਾਈਜ਼ ਦਾ ਮੈਂ ਜਿਹੜਾ ਸੀਗਾ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਜੀ, ਮੇਰੇ ਮੋਮ ਡੈਡ ਇੱਕ ਸਕੂਲ ਰਨ ਕਰਦੇ ਆ, ਸਾਡਾ ਆਪਣਾ ਸਕੂਲ ਹੈ ਜੀ,
एंड जेडे मेरा बैंक बैलेंस हैगा जेडा पर्सनल टाइज है जो मैं लास्ट ईयर मार्च विच शो कीता सीगा उदो नियर अबाउट 5 to 6 lakhs सीगा उस वेले जेडा मेरा जेडा मेरी ते मेरी वाइफ दा जॉइंट अकाउंट सीगा हुण वी उदे विच नियर अबाउट 6 to 7 lakhs पए है जी जेडे 1 साल पुराने हो चुके है ते मेरी सैलरी है जेडी स्टिल उस अकाउंट दे विच आ रही है ते बाकी साल जे सैलरी लेंदे जी हो, 1 साल हो गया, 1 साल नहीं हुआ सैलरी लेंदे हो? 1 साल तो नहीं हुआ जी लेट लेट 1 ईयर गो बाय, लेट लेट 12 months ऑफ सैलरी हिस्ट्री कम बाय, देन देन यू विल बी मोर कॉन्फिडेंट. दूसरा, डिड यू फाइल इनकम टैक्स रिटर्न इन इंडिया? नॉट येट सर नॉट येट यू ऑल्सो नीड, इन केसेस वेयर पीपल हैव फाइल इनकम टैक्स रिटर्न, दे हैव बेटर चांसेस ऑफ शोइंग कॉन्क्रीट प्रूफ ऑफ इनकम. So I think if I were you, I would wait till you have at least 12 months of salary and payment, payment history of salary, at least 12 months of ITR, purane funds showing all this 20,000 salary deposit in your monthly account, in your monthly bank statement, the salary जी deposit must be shown for 12 months जी online deposit. So that way I'll be more confident के 201 जरा सेक्शन है वो तोड़े चे नहीं लगेगा. That's one, number one. There's a other big problem at the background is that husband and wife have no marriage history. तुसी मैरिज कर ली, तुसी 2 हफ्ते कठे रहे बस मेरे ख्याल. And बट राइट नाउ मेरी वाइफ इंडिया दे विच है जी सानू 2 महीने इकट्ठे हो चुके हैं गुड. जी ओ मेरी वाइफ उदो आई सीगी आई थिंक 7th of March नू आई सीगी She's ते smart. She's absolutely a smart woman. अगर जे आई हुई है, रह रही है, जी जी जे मतलब कि this is a big success for you because the more time you are spending together, you are building up जी your marriage history. So जी I would say let this go on for a few more months. By the time you will also improve your salary history and other things. So Yeah. when it comes to close to about 5 to 6 months, then you apply. Okay, sir. Okay. या इस तो पहला अप्लाई करने का कोई फायदा नहीं. ठीक है सर ठीक है जी ठीक है मैं सर थोड़ी काफी रेफरेंसेस देखियां सी कि जिवे एक जगजीत सिंह जी दा केस सीगा उन्हां दा 6th time रिफ्यूजल सीगा ते तुसी क्लियर करवाया सीगा ते मैं यही पूछना सीगा कि जेडी अगर मैं जेडी बैंक टाइज ने मेरे मैं वो किन्ने शो करा वी जिदे नाल मेरा वीज थोड़ा फाइल स्ट्रांग हो जावे I've already gave you the answer to that question. What I recommend is this. You must have 12 months of salary history, the salary हाँ जी going into your bank account. That's number one. जी Number two, you must have income tax return showing 12 months of salary income in your Indian job. Number three, you must have a bank account, a savings account, in which 12 months of salary history is showing, and you have accumulated savings in cash, not FD, not anything else, in cash that is available that you have access to. ये सारे ये तीनों तो जरूरी जरूरी हैं. एंड लास्टली इफ नॉट द लीस्ट, जिथे भी तुसी काम कर रहे हो, यू नीड एन अपॉइंटमेंट लेटर और जॉब लेटर फ्रॉम देम शोइंग व्हाट इज योर डेजिग्नेशन, व्हाट इज योर जॉब डिस्क्रिप्शन, व्हाट इज योर सैलरी, एंड जस्ट लाइक अ नॉर्मल जॉब लेटर. सो ये चारों चीजें होंगी तो जो केस में मजबूती आएगी, जरा 200 सेक्शन नू काउंटर करेगी. ठीक है सर ठीक है जी या बाकी तुहाडी वाइफ अगर उथे काम किन्ने किन्ने महीने काम कर चुकी है? उथे अराउंड 7 to 8 months हो गए जी नो शी वाज वर्किंग देयर एज अ इंटर्न शी जॉइंड एज अ इंटर्न देन शी वाज पार्ट टाइम एंड नाउ शी इज वर्किंग एज फुल टाइम एम्प्लॉय देयर जे अगर सात अठ महीने काम कर चुकी है, कर जी चुकी है, तो उन्होंने कहो कि बिच आई डोंट डील विद देम ऑफकोर्स, कि चेक करो कि क्यूबेक का जिहड़े जिहड़े नॉमिनेशन सिस्टम विच उहदे पॉइंट्स बनते हैं कि नहीं बनते. उन्होंने कहो कि चेक करे, अपने आप ऑनलाइन चेक कर ले, किसी कंसल्टेंट को जाने की लोड़ नहीं. जी ठीक है सर जे अगर होंगे तो ऑनलाइन ऑनलाइन प्रोफाइल बना के सबमिट करे. ठीक है सर ठीक है जी ठीक है थैंक यू सो मच फॉर द थैंक यू नॉलेज सर थैंक यू सो मच सर थैंक्स थैंक यू. सत श्री अकाल सारे, गुड लक. सत श्री अकाल सर थैंक्स